हाँ जी स्टूडेंट, वेलकम बैक। थोड़ा स्वागत है साढ़े अज्ज दे एक नवे मोटिवेशनल सैशन दे विच। मोटिवेशनल सैशन असी इस करके दा नाम रखे है क्योंकि ये असी तुहानू एक सिलेक्टेड जिहड़ा स्टूडेंट है उहदे नाल असी मुलाकात थोड़ी करवाने होंने हैगे, ताकि तुहानू जिहड़े भी तुसी पेपर की तैयारी कर रहे हो जां जिहड़ा तुसी मुकाम हासिल करना चाहुंदे होगे, क्योंकि ये स्टूडेंट एक मुकाम हासिल कर चुके होंगे ने, इस करके इन्हां दीआं की कमियां रहियां ने जां इन्हां दी की पॉजिटिवनैस रही है उहदे बारे तुहानू इह साझा करनगे। तो अज उस कड़ी के तहत असी तुहाडी मुलाकात करवावांगे किरण दे नाल। साडी ब्रिलियंट स्टूडेंट सी किरण, जिहदी सिलैक्शन 4461 पोस्टां दे विच होई है, तो असी टाइम टू टाइम पहलां ही पोस्टां पाईआं होईआं नेगीआं, तुसी उहनूं चैक कर सकदे हो। इंटरव्यूज पहलां असी पाईआं होईआं नेगीआं, तो इन्हां ने हाल दे दिनां दे विच जॉइन कीता हैगा, तो इन्हां दी ट्रेनिंग जिहड़ी चल रही हैगी इस तों बाद स्कूलां दे विच जाणगे। तो 4461 दे विच किरण दी जिहड़ी जॉइनिंग हुई है एज़ ए SS मिस्ट्रेस दे तौर पर हुई है, तो असं इन्हों तो जाणांगे भी इन्ह ने किस तरह प्रैपरेशन की यदू एजुकेशन के नाल इन्हों का की जुड़ाव रहा हैगा, तो यदू एजुकेशन ने इन्हों की की हैल्प की है। तो सब तो पहला किरण थोड़ा स्वागत है, सोनू बहुत बहुत मुबारक पहला तो तुसी, क्योंकि देखो बहुत सारे स्टूडेंट का हजे सुपना हों भी असी टीचिंग लाइन के जाइए, तो तुम उस मुकाम हासिल किया, तो तुहानू तुहाडे परिवार को तुहाडे जिहड़े आसे पासे रिश्तेदार ने तुहाडे उन्हां सबनू मुबारक। तो मैं तुहाडे तों ये जानना चाहूँगा भी तुसी स्टूडेंट लाइफ तो, क्योंकि PhD दे विच असीं स्टूडेंट होंने हैं, तो स्टूडेंट लाइफ तो तुसी एक एज ए टीचर अपनी जर्नी पूरी की है, तो थोड़ा सानू जर्नी बारे दसो भी तुहाडी जर्नी किस तरह रही है, PhD की तैयारी तुसी कित्थों की, मास्टर ग्रेड की प्रैपरेशन जी तुसी वह कित्थों की है। सब तो पहले तो सर तुहाडा बहुत बहुत धन्यवाद जी। जदों असी शुरुआत दे विच PhD की तैयारी की, जदों एजुकेशन नाल जुड़े जी, तो सानू बहुत कुछ सीखने को मिले जी। तो फिर असी ने PhD क्लीयर किया, उस तो बाद असी मास्टर ग्रेड की तैयारी की, तो जदों एजुकेशन नाल लगातार जुड़े रहे, तो इस तो सानू बहुत हैल्प मिली, तो अज असी SST दे विच मेरा जॉइनिंग हुई है जी। तो एक ਤੁਸੀਂ ਇੰਟਰਵਿਊ ਤੋਂ ਪਹਿਲਾਂ ਸਾਨੂੰ ਇਹ ਵੀ ਦੱਸਿਆ ਸੀ ਵੀ ਤੁਹਾਡੀਆਂ ਜਿਹੜੀ ਬੁੱਕਸ ਆਈਆਂ ਸੀਗੀਆਂ ਹਿਸਟਰੀ ਦੀ ਅਤੇ ਪੋਲੀਟੀਕਲ ਦੀ ਬੁੱਕ ਆਈ ਸੀਗੀ, ਅਤੇ ਉਹ ਤੋਂ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ ਸੀਗਾ ਇਹਦਾ? ਬੁੱਕਸ ਦਾ ਸਰ ਬਹੁਤ ਜ਼ਿਆਦਾ ਫਾਇਦਾ ਹੋਇਆ ਜੀ। ਹਿਸਟਰੀ ਦੀ ਬੁੱਕਸ ਅਤੇ ਪੋਲੀਟੀਕਲ ਦੀ ਬੁੱਕਸ ਦੋਨੋਂ ਜਦੋਂ ਅਸੀਂ ਪੜ੍ਹੀਆਂ ਤਾਂ ਸਾਨੂੰ ਬਹੁਤ ਜ਼ਿਆਦਾ ਕੁਸ਼ਚਨ ਜਿਹੜੇ ਇਹੀ 'ਚ ਸੀ ਜਿਹੜੇ ਕਦੇ ਅਸੀਂ ਪੜ੍ਹੇ ਵੀ ਨਹੀਂ ਸੀ, ਤਾਂ ਉਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਅਤੇ ਨਵੇਂ ਨਵੇਂ ਕੁਸ਼ਚਨ ਸਾਨੂੰ ਮਿਲੇ ਉਹਦੇ 'ਚੋਂ, ਅਤੇ ਜਿਹਦਾ ਸਾਨੂੰ ਬਹੁਤ ਜ਼ਿਆਦਾ ਪੇਪਰ ਦੇ ਵਿੱਚ ਹੈਲਪ ਮਿਲੀ ਹੈ ਜੀ, ਬਹੁਤ ਜ਼ਿਆਦਾ ਹੈਲਪ। ਓਕੇ, ਅਤੇ ਇੱਕ ਕਿਰਨ, ਅਸੀਂ ਜਿਹੜੀ ਲੈਕਚਰ ਆ ਜਿਹੜਾ ਤੁਹਾਡਾ ਮਾਸਟਰ ਗ੍ਰੇਡਰ ਦਾ ਪੇਪਰ ਹੋਇਆ ਹੈਗਾ, ਲੈਕਚਰ ਆ ਨਹੀਂ ਮਾਸਟਰ ਗ੍ਰੇਡਰ ਦਾ, ਅਤੇ ਇਹਦੇ ਵਿੱਚ ਅਸੀਂ ਇਸ ਤੋਂ ਪਹਿਲਾਂ ਪੇਪਰ ਤੋਂ ਪਹਿਲਾਂ ਇੱਕ MCQ ਦੀ ਸੀਰੀ ਚਲਾਈ ਸੀਗੀ, ਅਤੇ ਕੁਛ ਥਿਊਰੀ ਕਲਾਸ ਵੀ ਤੁਹਾਨੂੰ ਦਿੱਤੀਆਂ ਸੀਗੀਆਂ, ਤਾਂ ਯਦੂ ਐਜੂਕੇਸ਼ਨ ਜਿਹੜਾ ਸਾਡਾ ਚੈਨਲ ਹੈਗਾ ਉਹਦੇ ਦੁਆਰਾ ਜਿਹੜੀ ਚਲਾਈ ਗਈ MCQ ਸੀਰੀ ਸੀਗੀ, ਟੈਸਟ ਸੀਰੀ ਸੀਗੀ, ਉਹਦਾ ਤੁਹਾਨੂੰ ਕਿੰਨਾ ਫਾਇਦਾ ਹੋਇਆ ਸੀਗਾ? ਟੈਸਟ ਸੀਰੀ ਦਾ ਸਰ ਬਹੁਤ ਜ਼ਿਆਦਾ ਫਾਇਦਾ ਹੋਇਆ ਜੀ, ਬਹੁਤ ਮਤਲਬ ਪਹਿਲਾਂ ਪੇਪਰ ਦੇ ਵਿੱਚ ਕਈ ਵਾਰੀ ਘਬਰਾਹਟ ਹੋਣ ਲੱਗ ਜਾਂਦੀ ਸੀ, ਜਦੋਂ ਅਸੀਂ ਟੈਸਟ ਸੀਰੀ ਸ਼ੁਰੂ ਮਤਲਬ ਲੈਣੀ ਸ਼ੁਰੂ ਕੀਤੀ, ਤਾਂ ਉਹਦੇ 'ਚ ਸਾਨੂੰ ਕਈ ਕੁਸ਼ਚਨ ਨਵੇਂ ਨਵੇਂ ਮਿਲੇ ਜੀ, ਅਤੇ ਪੇਪਰ ਹੱਲ ਕਰਨ ਦਾ ਤਰੀਕਾ ਵੀ ਮਿਲਿਆ ਵੀ ਕਿਵੇਂ ਪੇਪਰ ਦੇ ਵਿੱਚ ਕਿਵੇਂ ਅਸੀਂ ਨੇ ਉਹਨੂੰ ਹੱਲ ਕਰਨਾ ਗਾ, ਅਤੇ ਟਾਈਮਿੰਗ ਦੇ ਬਾਰੇ ਵਿੱਚ ਵੀ ਕਿੰਨੇ ਟਾਈਮ ਦੇ ਵਿੱਚ ਕਿੰਨਾ ਕੁਸ਼ਚਨ ਅਸੀਂ ਹੱਲ ਕਰ ਸਕਦੇ ਹਾਂਗੇ, ਤਾਂ ਇਸ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਮਿਲੀ ਜੀ। ਚਲੋ, ਅਤੇ ACY ਕਿਰਨ ਜਿਨ੍ਹਾਂ ਨੇ ਆਪਣੇ ਮੁਕਾਮ ਨੂੰ ਹਾਸਿਲ ਕੀਤਾ ਹੈਗਾ, ਸਫਲਤਾ ਪ੍ਰਾਪਤ ਕੀਤੀ ਹੈ, ਅਤੇ ਕਾਫੀ ਨਰਵਸ ਹੋ ਰਹੀ ਸੀ ਵੈਸੇ, ਇਹ ਤੁਹਾਨੂੰ ਲੱਗ ਵੀ ਰਿਹਾ ਹੋਊਗਾ, ਅਤੇ ਕਿਉਂਕਿ ਆਪਣਾ ਸਟੂਡੈਂਟ ਨਰਵਸ ਹੋ ਜਾਂਦਾ ਹੁੰਦਾ ਹੈਗਾ। ਚਲੋ, ਫਿਰ ਵੀ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹੋਰ ਵੀ ਇਸ ਮੁਕਾਮ ਤੋਂ ਅੱਗੇ ਵਧੂਗੀ ਇਹ ਲੈਕਚਰਾਰ ਦਾ, ਕਿ ਪੇਪਰ ਆਉਣ ਵਾਲੇ ਨੇ, ਬਹੁਤ ਸਾਰੀ ਵੈਕੈਂਸੀਜ਼ ਆਉਣ ਵਾਲੀਆਂ ਨੇਗੀਆਂ, ਇਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਮੁਕਾਮ ਹੁੰਦੇ ਨੇ, ਠੀਕ ਹੈ, ਅੱਗੇ ਪ੍ਰਿੰਸੀਪਲ ਦਾ ਪੇਪਰ ਹੋਣਾ ਹੈਗਾ, ਕਿ ਉਹਨਾਂ ਨੂੰ ਮੌਕਾ ਮਿਲਦਾ ਹੁੰਦਾ 3 ਸਾਲ ਦੀ ਜੋਬ ਤੋਂ ਬਾਅਦ, ਹੈ ਨਾ। ਅਤੇ ਮੈਂ ਅਸੀਂ ਇਹ ਆਸ ਕਰਦੇ ਹਾਂ ਵੀ ਸਾਡੇ ਜਿਹੜੇ ਇਹ ਸਟੂਡੈਂਟ ਨੇਗੇ, ਬ੍ਰਿਲੀਅੰਟ ਸਟੂਡੈਂਟ ਨੇ ਸਾਡੇ ਇਹ, ਤਾਂ ਹੋਰ ਵੀ ਅੱਗੇ ਇਸ ਤੋਂ ਅੱਗੇ ਵਧਣਗੇ, ਅਤੇ ਜਿਹੜਾ ਕੁਛ ਇਹਨਾਂ ਨੇ ਸਾਡੇ ਚੈਨਲ ਦੇ ਥਰੂ ਸਿੱਖਿਆ ਹੈਗਾ ਜਾਂ ਜੋ ਵੀ ਆਪਣੀ ਲਾਈਫ ਦੇ ਜਿਹਨਾਂ ਨੇ ਸਿੱਖਿਆ ਹੈਗਾ, ਅਤੇ ਇਹ ਅੱਗੇ ਜਾ ਕੇ ਬੱਚਿਆਂ ਤੱਕ ਇੰਪਲੀਮੈਂਟ ਕਰਨਗੇ, ਕਿਉਂਕਿ ਕਾਰਨ ਕੀ ਹੈ ਵੀ ਸਰਕਾਰੀ ਸਕੂਲਾਂ ਦੇ ਵਿੱਚ ਅੱਜ ਉਹ ਬੱਚੇ ਨੇਗੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਹੈ ਐਜੂਕੇਸ਼ਨ ਦੀ, ਜਿਹੜੇ ਐਜੂਕੇਸ਼ਨ ਨਹੀਂ ਲੈ ਸਕਦੇ ਹੈਗੇ ਚੰਗੇ ਸਕੂਲਾਂ ਦੇ ਵਿੱਚ ਜਾਂ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਚੰਗੇ ਚੰਗੇ ਮਹਿੰਗੇ ਸਕੂਲ ਉਹਨਾਂ 'ਚ ਨਹੀਂ ਲੈ ਸਕਦੇ ਹੈਗੇ, ਤਾਂ ਸਾਡੀ ਇਹ ਜ਼ਿੰਮੇਵਾਰੀ ਹੈ ਇੱਕ, ਤਾਂ ਜਦੋਂ ਐਜੂਕੇਸ਼ਨ ਵੀ ਇਸ ਤਰ੍ਹਾਂ ਲੱਗਿਆ ਹੋਇਆ ਉਸੇ ਲਾਈਨ ਦੇ ਵਿੱਚ ਲੱਗਿਆ ਹੋਇਆ ਵੀ ਅਸੀਂ ਇੱਕ ਚੰਗੇ ਟੀਚਰ ਸਕੂਲਾਂ ਦੇ ਵਿੱਚ ਭੇਜੀਏ, ਤਾਂ ਕਿ ਅਸੀਂ ਸਕੂਲਾਂ ਦੇ ਜਿਹੜੇ ਟੀਚਰ ਭੇਜਾਂਗੇ ਤਾਂ ਉਹ ਇੱਕ ਚੰਗੀ ਐਜੂਕੇਸ਼ਨ ਬੱਚਿਆਂ ਨੂੰ ਦੇ ਸਕਣ, ਅਤੇ ਇਹਦੇ ਨਾਲ ਸਾਡਾ ਸਮਾਜ ਵੀ ਇੱਕ ਚੰਗਾ ਬਣ ਸਕੇ। ਤਾਂ ਮੈਂ ਕਹਿਣੀ ਚਾਹੁੰਦੀ ਹਾਂ ਜੀ ਸਾਰਿਆਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਵੀ ਸਟੂਡੈਂਟ ਨੇ ਉਹ ਜਦੋਂ ਐਜੂਕੇਸ਼ਨ ਨਾਲ ਜੁੜਨ, ਅਤੇ ਜੋ ਜਾਣਕਾਰੀ ਆਪਾਂ ਨੂੰ ਨਹੀਂ ਪਤਾ
बहुत ज़्यादा जानकारी है जी आप मिलती है जी इतों जो एजुकेशन तो टैसट के बहुत ज़्यादा हैल्पफुल होंगे जी। चलो धन्यवाद तो मैं आस करता है भी अज का जो सैशन से वास्ते बहुत ज़्यादा बेनीफिशियल साबित होगा तो मैं इस आस के नाल तुहाडे तों विदा लैंदा तो एक नवे सैशन की शुरुआत आप करांगे किसी नवे स्टूडेंट के नाल एक मोटिवेशन सैशन जो सा एक नवा शुरू किया नवी सीरीज शुरू की असी तो यदि बहुत ज़्यादा हेल्प मिलेगी। धन्यवाद जी थोड़ा बहुत बहुत धन्यवाद। थैंक यू सर।